ਵੀ ਜਨਮ ਬਣੇ ਤੂੰ ਮਾਂ ਮੇਰੀ। ਮਾਂ ਹੁੰਦੀ ਏ ਮਾਂ, ਉਹ ਦੁਨੀਆਂ ਵਾਲਿਓ, ਮਾਂ ਏ ਠੰਡੀ ਛਾਂ, ਉਹ ਦੁਨੀਆਂ ਵਾਲਿਓ। ਯਾਰੋ ਮਾਂ ਜਿੰਨਾ ਪਵਿੱਤਰ ਰਿਸ਼ਤਾ ਇਸ ਦੁਨੀਆਂ ਤੇ ਕੋਈ ਨਹੀਂ ਏ। ਮਾਂ ਆਪ ਭੁੱਖੀ ਸੌ ਸਕਦੀ ਏ, ਪਰ ਆਪਣੇ ਬੱਚੇ ਨੂੰ ਕਦੇ ਭੁੱਖੀ ਨਹੀਂ ਰੱਖ ਸਕਦੀ। ਕੋਈ ਵੀ ਕਸ਼ਟ ਆਵੇ ਮਾਂ ਆਪ ਅੱਗੇ ਹੋ ਜਾਂਦੀ ਏ, ਆਪਣੇ ਬੱਚੇ ਨੂੰ ਬਚਾ ਲੈਂਦੀ ਏ। ਮਾਂ ਭਾਵੇਂ ਕਿਸੇ ਵੀ ਰੂਪ ਚ ਹੋਵੇ, ਭਾਵੇਂ ਕਿਸੇ ਜਾਨਵਰ ਦੇ ਰੂਪ ਚ ਜਾਂ ਪੰਛੀ ਦੇ ਰੂਪ ਚ ਹੋਵੇ, ਯਾਰੋ ਮਾਂ ਨਾਲ ਹੀ ਰੌਣਕ ਹੁੰਦੀ ਏ ਦੁਨੀਆਂ ਤੇ। ਮਾਂ ਹੀ ਸਾਨੂੰ ਸਾਰਾ ਕੁਝ ਸਿਖਾਉਂਦੀ ਏ, ਕਿੱਦਾਂ ਰਹਿਣਾ, ਕੀ ਖਾਣਾ, ਕੀ ਨਹੀਂ ਖਾਣਾ। ਸੋ ਜਿਨ੍ਹਾਂ ਦੀਆਂ ਮਾਵਾਂ ਨਹੀਂ ਆ ਦੁਨੀਆਂ ਤੇ, ਉਹ ਮਾਂ ਨੂੰ ਚੇਤੇ ਕਰ ਕਰ ਬਹੁਤ ਰੋਂਦੇ ਨੇ। ਯਾਰੋ ਘਰ 'ਚ ਮਾਂ ਹੋਵੇ ਤਾਂ ਬੰਦੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਪਰ ਜਿਨ੍ਹਾਂ ਦੀ ਮਾਂ ਨਹੀਂ ਹੁੰਦੀ, ਦਰਦ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਦਰਦ ਕੀ ਹੁੰਦਾ ਹੈ। ਜਦੋਂ ਵੀ ਮਾਂ ਦਾ ਖਿਆਲ ਆਉਂਦਾ ਹੈ ਤਾਂ ਅੱਖਾਂ ਭਰ ਆਉਂਦੀਆਂ ਨੇ। ਯਾਰੋ ਛੋਟਾ ਜਿਹਾ ਕਲਿੱਪ ਜਿਹੜਾ ਤੁਹਾਨੂੰ ਦਿਖਾਉਣ ਜਾ ਰਿਹਾ ਨਾ, ਇਸ ਵਿੱਚ ਇੱਕ ਛੋਟਾ ਜਿਹਾ ਬੱਚਾ ਵਾ ਜਿਹਦੀ ਮਾਂ ਦੀ ਡੈਥ ਹੋ ਚੁੱਕੀ, ਪਰ ਇਹ ਬੱਚਾ ਜੋ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ, ਮਾਂ ਬਿਨਾਂ ਨਹੀਂ ਰਹਿੰਦਾ ਸੀ, ਇਹ ਹੁਣ ਬੱਚਾ ਰੋਜ਼ ਹੀ ਮਾਂ ਦੀ ਕਬਰ ਤੇ ਆਉਂਦਾ ਹੈ ਤੇ ਮਾਂ ਨੂੰ ਕਿਸ ਕਰਦਾ ਹੈ। ਸੋ ਯਾਰ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਨੂੰ ਭਾਵੁਕ ਕਰਕੇ ਰੱਖ ਦੇਵੇਗਾ, ਤੁਹਾਡੀਆਂ ਅੱਖਾਂ ਚੋਂ ਹੰਝੂ ਆ ਜਾਣਗੇ। ਯਾਰੋ ਜੇ ਤੁਸੀਂ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ ਵਿੱਚ ਲਵ ਯੂ ਬੇਬੇ ਜ਼ਰੂਰ ਲਿਖ ਦਿਓ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।